ਦਿੱਤਾ ਗੋਪਾਲ ਦਿਆਲ ਪਿਤਾ ਗੋਪਾਲ तैसे ही प्रभ पार तैसे ही प्रभ पार तैसे ही प्रभ पार जो रखे महतारी बारिक को जो रखे अपनी उकते खलावे भोजन अपनी उकते खलावे भोजन अपनी उकत खेला सर्व सुख भोग रस देवा सर्व सुख भोग रस दे मन ही नाल समावै मन ही नाल समावै हमरे पिता गोपाल दया हमरे पिता गोपाल दया जो रखे तारी बारिक का अब तिसे तैसे
सजन सर्ब गुण नायक नीत सजन सर्ब गुण नायक सदा सलामत देवा सदा सलामत देवा इतूत जत कत तत तुम ही इतूत जत कत तत तुम ही मिले नानक संत सेवा मिले नानक संत सेवा मिले नानक संत सेवा जो रखे बतारी बारिक का जो रखे जो रख महतारी बारिक का तैसे ही प्रभु पाल हमरे पिता गोपाल दयाल सार संभाले सार संभाले नित प्रभु पाले प्रेम सहित गल लावे हमरे पिता प्रेम सहित गल लावे प्रत पाले बारक की न्याय हमरे पिता हम बारक तुम पिता हमारे तुम मुख देव खीरा हमरे पिता तुम मुख देव खीरा हम खेले
जी माता हर जी पिता हम खेले हर जी माता हर जी पिता हर जियो प्रतपालक हर जी मेरी साज करे हर जी मेरी साज करे हम हर के बार तू मेरा पिता तू है मेरा माता हम हर के बार सहज खिलाएदा हम खेले सहज खिलाएदा नहीं करता आलक हम खेले सब लड़ लड़ावे तेरे भरोसे प्यारे मैं लाड लड़ाया भूले चुके बार भूले चुके बारिक तू हर पिता माया हम खेले हम खेले सब लाड लड़ावे मैं खेड़ना जीवन मिले आई खेड़न वास्ते है क्यों क्योंकि जीवन एक खेड है जीवन एक खेड है एक गल वक्री है हर किसी दी पहुंच तो बार हुंदी है खेड शब्द दे आरंभ विच एक लफज आया है जेड़ा बदलवे रूप विच दो बार वरत्या गया है उनके पिछे बड़ी वड्डी कहानी खलोती शब्द दी आरंभक लाइन है अपनी उकत खलावे भोजन अपनी उकत खलावे भोजन अपनी उकत खेलावे बस दो बार पढ़ते हैं थोड़ा जि अंतर है अखर इको जिन्ने ने ते अखर हैन भी ओहो पहला है खलावे दूजी है दूजा लफज है खेलावे खखा लल्ला ते वावा दोनों तीनों ही अक्षर दोनों बार वरते गए फर्क सिर्फ इन्ना है पहला खखा मुक्त है ते दूजी बार लफज वरते विच वरतों विच आया है उथे खखे नू लाम है बाकी स्पेलिंग इको जी पर केडी अजीब गल है एक
ਕਲਾਮ ਦੇ ਵਰਤਣ ਨਾਲ ਅਰਥਾਂ ਦਾ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ। ਉਹ ਖਲਾਵੇ ਉਹ ਖੇਲਾਵੇ, ਖਲਾਵੇ ਦਾ ਅਰਥ ਹੈ ਕੁਝ ਖੁਆਉਣਾ, ਖੁਰਾਕ ਦੇਣੀ, ਭੋਜਨ। ਇਸੇ ਲਈ ਪਹਿਲੇ ਖਲਾਵੇ ਲਫਜ਼ ਨਾਲ ਭੋਜਨ ਲਫਜ਼ ਵਰਤਿਆ, ਦੂਜੀ ਵਾਰ ਨਹੀਂ ਵਰਤਿਆ। ਗੁਰਬਾਣੀ ਦੀ ਬਣਤਰ ਸਮਝਦਿਆਂ ਸਵਾਲ ਆਉਂਦਾ ਹੈ, ਪਹਿਲੇ ਲਫਜ਼ ਨਾਲ ਭੋਜਨ ਲਫਜ਼ ਵਰਤਿਆ ਕਿਉਂਕਿ ਖਲਾਵੇ ਹੈ, ਖਲਾਵੇ ਦਾ ਅਰਥ ਹੈ ਖਵਾਉਣਾ, ਭੋਜਨ ਖਵਾਇਆ ਜਾਂਦਾ ਹੈ, ਇਸ ਲਈ ਭੋਜਨ ਲਫਜ਼ ਵਰਤਿਆ। ਦੂਜਾ ਲਫਜ਼ ਹੈ ਖੇਲਾਵੇ, ਉਹਦੇ ਨਾਲ ਭੋਜਨ ਲਫਜ਼ ਨਹੀਂ ਵਰਤਿਆ ਕਿਉਂਕਿ ਖੇਲਾਵੇ ਦਾ ਅਰਥ ਹੈ ਖਿਡਾਉਣਾ, ਖਵਾਉਣਾ ਤੇ ਖੇਡੇ ਲਾਉਣਾ, ਖਿਡਾਉਣਾ। ਹੁਣ ਜ਼ਰਾ ਇਸ ਲਾਈਨ ਨੂੰ ਦੁਬਾਰਾ ਪੜ੍ਹ ਲਈਏ ਸਮਝਣ ਤੋਂ ਪਹਿਲਾਂ। ਆਪਣੀ ਉਗਤ ਖਲਾਵੇ ਭੋਜਨ, ਆਪਣੀ ਉਗਤ ਖਲਾਵੇ ਭੋਜਨ, ਆਪਣੀ ਉਗਤ ਖੇਲਾਵੇ। ਉਗਤ ਦਾ ਮਤਲਬ ਹੁੰਦਾ ਹੈ ਔਕਾਤ, ਸ਼ਕਤੀ, ਪਹੁੰਚ। ਹਰ ਪਿਤਾ ਦੀ ਕਿੰਨੀ ਕੁ ਪਹੁੰਚ ਹੈ, ਕੋਈ ਪਿਤਾ ਕਿੰਨਾ ਕੁ ਅਮੀਰ ਹੈ, ਕਿੰਨਾ ਕੁ ਦੌਲਤਮੰਦ ਹੈ, ਕਿੰਨਾ ਕੁ ਧਨੀ ਹੈ, ਉਹਦਾ ਅੰਦਾਜ਼ਾ ਉਹਦੇ ਬੱਚਿਆਂ ਦੇ ਰਹਿਣ ਸਹਿਣ ਤੋਂ ਲੱਗ ਜਾਂਦਾ। ਗੁਰੂ ਨੇ ਵੀ ਬਾਣੀ ਵਿੱਚ ਆਖਿਆ, ਤੂੰ ਕਾਈ ਸੀ ਜਿਸ ਕਾ ਪਿਤਾ ਤੂੰ ਹੈ ਮੇਰੇ ਸਵਾਮੀ, ਤਿਸ ਬਾਰਿਕ ਭੁੱਖ ਕੈਸੀ। ਬੱਚੇ ਦੇ ਤਨ ਦੇ ਕੱਪੜੇ ਫਟੇ ਹੋਣ, ਜੁੱਤੀ ਟੁੱਟੀ ਹੋਵੇ, ਮੂੰਹ ਮੈਲਾ ਹੋਵੇ, ਲੋਕ ਅੰਦਾਜ਼ਾ ਲਗਾ ਲੈਂਦੇ ਨੇ ਕਿਸੇ ਗਰੀਬ ਬਾਪ ਦਾ ਪੁੱਤਰ। ਤਨ ਦੇ ਕੱਪੜੇ ਕੀਮਤੀ ਹੋਣ, ਸਰੀਰ ਰਿਸ਼ਟ ਪੁਸ਼ਟ ਹੋਵੇ, ਚਿਹਰੇ ਤੇ ਚਮਕ ਦੌਲਤ ਦੀ ਹੋਵੇ, ਲੋਕ ਅੰਦਾਜ਼ਾ ਲਗਾ ਲੈਂਦੇ ਨੇ ਕਿਸੇ ਅਮੀਰ ਦਾ ਪੁੱਤਰ ਹੈ, ਉਹਦੀ ਅਮੀਰੀ ਉਹਦੇ ਬੈਂਕ ਵਿੱਚ ਹੈ, ਉਹਦੀ ਦੌਲਤ ਉਹਦੇ ਖਜ਼ਾਨੇ ਵਿੱਚ ਹੈ, ਪਰ ਚਿਹਰੇ ਤੋਂ ਰੌਣਕ ਨਹੀਂ ਛੁਪਾਈ ਜਾ ਸਕਦੀ। ਪਤਾ ਲੱਗ ਜਾਂਦਾ ਇਹਦੀ ਕਿੰਨੀ ਕੁ ਔਕਾਤ ਹੈ। ਲੋਕ ਅੱਜ ਕੱਲ੍ਹ ਤਾਂ ਜ਼ਿਆਦਾ ਇਹ ਲਫਜ਼ ਵਰਤਦੇ ਨੇ, ਤੇਰੀ ਕੀ ਔਕਾਤ ਹੈ, ਆਪਣੀ ਔਕਾਤ ਵਿੱਚ ਰਹੋ। ਸ਼ਕਤੀ ਜਿੰਨੀ ਕਿਸੇ ਦੀ ਔਕਾਤ ਹੈ ਉਹਦੇ ਵਿੱਚ ਹੀ ਰਹਿਣਾ ਚਾਹੀਦਾ। ਹੁਣ ਜਿੰਦੀ ਔਕਾਤ ਵੱਡੀ ਹੈ ਉਹ ਛੋਟੀ ਗੱਲ ਕਿਉਂ ਕਰੇਗਾ? ਕਹਿੰਦੇ ਨੇ ਇਹੋ ਹੀ ਸਵਾਲ, ਜੇ ਮੈਂ ਰੱਬ ਨੂੰ ਕਰਾਂ ਵੀ ਤੇਰੀ ਕੀ ਔਕਾਤ ਹੈ, ਗੱਲ ਕਰੀ। ਮੈਨੂੰ ਗੁਰਬਾਣੀ ਦੀ ਵਿਚਾਰ ਵਿੱਚ ਬੜਾ ਸਵਾਦ ਆਉਂਦਾ ਜੇ ਭਲਾ ਇਹੋ ਹੀ ਮੈਂ ਸਵਾਲ ਰੱਬ ਅੱਗੇ ਕਰਾਂ, ਤੇਰੀ ਕੀ ਔਕਾਤ ਹੈ। ਉਹ ਕਹਿੰਦਾ ਮੇਰੇ ਕੋਲੋਂ ਕੀ ਪੁੱਛਣਾ, ਮੇਰੇ ਭਗਤ ਕੋਲੋਂ ਮੈਨੂੰ ਵੇਖ ਲੈ, ਉਹਦੇ ਚਿਹਰੇ ਦੀ ਰੌਣਕ, ਉਹਦੇ ਚਿਹਰੇ ਦੀ, ਉਹਨੂੰ ਕਦੇ ਤੂੰ ਰੋਂਦਾ ਨਹੀਂ ਵੇਖੇਗਾ। ਲੈ ਨਾਨਕ ਭਗਤਾਂ ਸਦਾ ਵਿਗਾਸ,
क्यों? क्योंकि उन्हें घाटा कोई नहीं। मेरी औकात का पता तो उठू लग जाऊंगा। ते जेड़े सब कुछ दौलत होंदे होया सुखां नूं होंदे होया भी रोंदे फिरन समझन ओ रब पापू बापू नालों टुटे हुए ने। उन्हां दा पिता मालिक ने जे रब नालों टुट जांदे ने इह नहीं कि उन्हां कोल दौलत नहीं हुंदी पर संतुष्टता रज नहीं हुंदा। इसलिए ओ सब कुछ होंदे होया भी रोंदे रहिंदे ने। कई कोट किए धनवंत ते अगली की लाइन है कई कोट माया में चिंत। माया में होंदे होए भी चिंता उदासी क्यों? क्योंकि रब नाल टुटे होने औकात तो होंदी है। इत्थे हुण इह लफज औकात नूं उकत विच वरते आए ते कहिंदे ने मेरा मालिक जिहड़ा है जिहड़ा मेरा पिता है उंदी औकात बड़ी वड्डी बड़ी वड्डी शक्ति है उंदे कोल। चार पदार्थ अष्ट दशा सिद्ध नव निध कर तल तांके चारे पदार्थ अठारह सिद्धियां नौ निधियां उंदी तली ते ने बड़ी वड्डी औकात वाला है। इसलिए ना मैनू उन्हें दुनियावी तौर ते शरीरक तौर ते कोई घाटा छड़िया है ना मेरे अंदर दा संतोख खत्म होया है अंदर कोई घाटा छड़िया है। कहन लगे अपनी उकत अपनी औकात दे मुताबिक अपनी उकत खलाओ भोजन यह संसारिक वस्तु। अगली लफ्ज की है अपनी उकत खेलाओ। हुण दो लफ्ज क्यों बनाए ने? क्योंकि दोहां दे क्रिया विच फर्क है। खाना जरूरी है खेडना जरूरी नहीं। खाना दुख वेले भी सुख वेले भी है घट दुख भी होवे ना ते कई बार भुख नहीं लगती। मनुख कहिंदा नहीं मैं नहीं खाना ते पड़ोसी भी गुआंढी भी रिश्तेदार भी आख दिंदा भलिया किन्नी क देर नहीं खावेंगा शरीर है खाना तो पैना ही। खाना जरूरी है पर एक ख्याल करो खेडना जरूरी नहीं। खेडना मन की खुशी है खुशी बिना खेडिया नहीं जा सकता खुशी बिना खाधा तो जा सकता है क्योंकि मजबूरी है। गुआंढी ने भी आख्या खाना ही पैना है। खुशी बिना खादा जा सकता है दुख सुख वेले भी लोग खाते ही पर खुशी बिना खेडिया नहीं जा सकता। खेड का संबंध मन की खुशी नाल है लग्जरी है खेड एवं नहीं। वो खुशी नाल ही गुरु कहिंदे ने जिहड़ा मेरा मालिक है ना मेरा पिता है वो एडी वड्डी औकात दा मालिक है कि अपनी औकात दे मुताबिक ही तन दा भोजन दिंदा है अपनी औकात दे मुताबिक ही मन दी खुशी दिंदा है। तां ही मैं जीवन दी खेड विच रोचकता लै सकां। फिर मैं रुकना चाहना खेड भी एक तरह की नहीं होंगी। शुरू जीवन के नाल ही हो जाती है। शुरू जीवन के नाल हो जाती है बड़ी एकाग्रता मिलता। बच्चा अजे गोद विच ही होंदा छोटा ही होंदा खांदा भी है खेडदा भी है
ਲਿਖਣ ਦਾ ਵੀ ਇੱਕ ਮਨ ਵਿਚਾਰ ਦਾ ਸੁਭਾਅ ਬਣਿਆ ਹੋਇਆ ਹੈ, ਗੱਲ ਨੂੰ ਖਾਂਦਾ ਵੀ ਹੈ ਖੇਡਦਾ ਵੀ ਹੈ, ਅਜੇ ਗੋਦੀ ਵਿੱਚ ਹੁੰਦਾ ਹੈ। ਪਰ ਇੱਕ ਖਿਆਲ ਕਰਿਓ, ਖਾਣ ਲਈ ਤਾਂ ਕਈ ਵਾਰੀ ਉਹ ਰੋਣ ਵੀ ਲੱਗ ਪੈਂਦਾ, ਖਾਣ ਤੋਂ ਪਹਿਲਾਂ ਭੁੱਖ ਲੱਗੇ ਬੱਚਾ ਰੋਣ ਲੱਗ ਪੈਂਦਾ, ਮੈਨੂੰ ਕੁਝ ਖਵਾਓ। ਪਰ ਇਹ ਕਦੀ ਨਹੀਂ ਸੁਣਿਆ ਹੋਏਗਾ ਕਿ ਉਹ ਖੇਡਣ ਤੋਂ ਪਹਿਲਾਂ ਵੀ ਰੋਣ ਲੱਗ ਪੈਂਦਾ, ਬਿਲਕੁਲ ਨਹੀਂ। ਇਹ ਨਹੀਂ ਕਹਿੰਦਾ ਮੈਨੂੰ ਖਿਡਾਓ ਨਹੀਂ ਤਾਂ ਮੈਂ ਰੋਣਾ ਹੈ, ਕਿਹੜੀ ਆਮ ਜੀਵਨ ਦੀ ਗੱਲ ਹੈ। ਖੇਡਣ ਹੁੰਦੀ ਖੁਸ਼ੀ ਹੈ, ਜੇ ਰੋਂਦਾ ਨਹੀਂ ਤੇ ਮਾਂ ਸਮਝਦੀ ਹੈ ਜੇ ਇਹਨੂੰ ਭੁੱਖ ਨਹੀਂ ਲੱਗੀ, ਤੇ ਜੇ ਪੜੋਸਣ ਵੀ ਆਖ ਦੇਵੇ ਨਾ ਤੂੰ ਇਹਨੂੰ ਭੋਜਨ ਨਹੀਂ ਦਿੱਤਾ, ਉਹ ਕਹਿੰਦੀ ਅਜੇ ਖੇਡਦਾ ਪਿਆ। ਖੇਡਣਾ ਖੁਸ਼ੀ ਹੈ, ਰੋਣਾ ਨਹੀਂ ਖੁਸ਼ੀ ਹੈ। ਪਰ ਇੱਕ ਖਿਆਲ ਕਰਿਓ, ਜੀਵਨ ਜਿਹੜਾ ਜਿਉਂ ਜਿਉਂ ਬਦਲਦਾ ਹੈ, ਵੱਡਾ ਹੁੰਦਾ ਤਿਉਂ ਤਿਉਂ ਖੇਡਾਂ ਬਦਲ ਖੇਡ ਬਦਲਦੀ ਹੈ। ਬੁਢੇਪੇ ਤੱਕ ਮਨੁੱਖ ਖੇਡਦਾ ਰਹਿੰਦਾ ਜੀਵਨ ਦੀ ਖੇਡ। ਕੁਛ ਬੋਲਣਾ ਚਾਹੁੰਦਾ, ਕੁਛ ਕਹਿਣਾ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਅਸੀਂ ਬਚਪਨ ਦੀਆਂ ਖੇਡਾਂ ਦੀ ਗੱਲ ਹੀ ਕਰਨੇ ਹਾਂ। ਹੈ ਖੁਸ਼ੀ, ਖੇਡ ਇੱਕ ਖੁਸ਼ੀ ਹੈ। ਮੇਰਾ ਮਾਲਕ ਜਿਹੜੀ ਮਨ ਦੀ ਖੁਸ਼ੀ ਦਿੰਦਾ ਉਹ ਵੀ ਦਿੰਦਾ ਹੈ, ਇਹ ਨਹੀਂ ਉਹਦੀਆਂ ਖੇਡਾਂ ਗਵਾ ਦਿਆਂ, ਉਹਦੀ ਖੁਸ਼ੀ ਖੇਡਾਂ ਨਾਲ ਹੈ। ਅੱਜ ਦਾ ਦੁਖਾਂਤ ਇਹ ਵੀ ਅਸੀਂ ਧਰਮ ਦੇ ਖੇਤਰ ਵਿੱਚ ਬੱਚਿਆਂ ਦੀਆਂ ਖੁਸ਼ੀਆਂ ਖੋ ਰਹੇ ਹਾਂ। ਐਸੀਆਂ ਕਈ ਪਾਬੰਦੀਆਂ ਲਾ ਦਿੱਤੀਆਂ ਨੇ ਧਰਮ ਨੇ ਜੀ, ਗੁਰੂ ਨੇ ਬਾਣੀ ਅੰਦਰ ਐਸੇ ਲਾਈਨ ਅੰਦਰ ਇੱਕ ਹੋਰ ਲਫ਼ਜ਼ ਤੀਜਾ ਵੀ ਵਰਤਿਆ, ਕਹਿੰਦੇ ਨੇ ਆਪਣੀ ਉਕਤ ਖਲਾਵੇ ਭੋਜਨ। ਅਗਲੀ ਲਾਈਨ, ਆਪਣੀ ਉਕਤ ਖੇਲਾਵੇ। ਤੇ ਜੇ ਉਹ ਆਪਣੀ ਖੁਸ਼ੀ ਆਪਣੀ ਔਕਾਤ ਆਪਣੀ ਬਰਕਤ ਨਾਲ ਭੋਜਨ ਵੀ ਦੇਵੇ ਤੇ ਆਪਣੀ ਬਰਕਤ ਨਾਲ ਮਨ ਦੀ ਖੁਸ਼ੀ ਵੀ ਦੇਵੇ, ਮਨ ਦੀ ਖੁਸ਼ੀ ਵੀ ਦੇਵੇ, ਤੇ ਅਸੀਂ ਉਸ ਬੱਚੇ ਦੀ ਮਨ ਦੀ ਖੁਸ਼ੀ ਇਸ ਲਈ ਖੋ ਲਈਏ ਵੀ ਕਿਤੇ ਰੱਬ ਨਾਲ ਨਾਰਾਜ਼ ਹੋ ਜਾਏ, ਧਰਮ ਤੋਂ ਉਲਟ ਹੈ। ਤੇ ਗੁਰੂ ਨੇ ਇਸ ਗੱਲ ਦਾ ਜਵਾਬ ਦਿੱਤਾ, ਕਹਿਣ ਲੱਗੇ ਸਰਬ ਸੁਖ ਭੋਗ ਰਸ ਦੇਵੈ ਮਨ ਹੀ ਨਾਲ ਸਮਾਵੈ। ਜਦੋਂ ਮੇਰਾ ਰੱਬ ਖੁਸ਼ੀ ਦਿੰਦਾ ਹੈ ਨਾ ਬੱਚੇ ਨੂੰ, ਜੀਵ ਨੂੰ, ਤਨ ਦੀ ਭੋਜਨ ਨਾਲ, ਮਨ ਦੀ ਖੇਡ ਨਾਲ, ਖਾਣ ਤੇ ਖੇਡਣ ਨਾਲ, ਉਦੋਂ ਉਹਨੂੰ ਵੱਖ ਨਹੀਂ ਕਰਦਾ, ਆਪ ਉਹਦੇ ਅੰਦਰ ਬਹਿ ਜਾਂਦਾ। ਕਹਿੰਦਾ ਨਹੀਂ ਮੈਂ ਤੈਨੂੰ ਸੰਭਾਲ ਕੇ ਵੀ ਰੱਖਣਾ ਹੈ, ਮੈਂ ਤੈਨੂੰ ਸਾਰੇ ਸੁੱਖ ਦੇਣਾ, ਭੋਗ ਰਸ ਦੁਨਿਆਵੀ ਪਦਾਰਥ ਦੇਣਾ, ਪਰ ਮੈਂ ਤੇਰੇ ਤੋਂ ਵੱਖ ਨਹੀਂ ਹੁੰਦਾ। ਨਹੀਂ ਤਾਂ ਅਕਸਰ ਇਹ ਹੁੰਦਾ ਕਿ ਦੁਨੀਆਂ ਦੇ ਸੁੱਖ ਪਾ ਕੇ ਮਨੁੱਖ ਰੱਬ ਨਾਲੋਂ ਦੂਰ ਹੋ ਜਾਂਦਾ, ਵਿਛੜ ਜਾਂਦਾ। ਪਰ ਗੁਰੂ ਕਹਿੰਦੇ ਨਹੀਂ, ਸਰਬ ਸੁਖ ਭੋਗ ਰਸ ਦੇਵੈ ਮਨ ਹੀ ਨਾਲ ਸਮਾਵੈ, ਉਹ ਆਪ ਮਨ ਵਿੱਚ ਬਹਿ ਜਾਂਦਾ। ਕਹਿੰਦਾ ਕਿਤੇ ਐਸਾ ਨਾ ਹੋਵੇ ਇਹ ਸਰਬ ਸੁਖ ਭੋਗ ਵਿੱਚ ਮੈਨੂੰ ਭੁੱਲ ਜਾਏ, ਮੇਰੇ ਤੋਂ ਦੂਰ ਹੋ ਜਾਏ, ਬਹਿ ਜਾਂਦਾ। ਤਾਂ ਕਿ ਇਹਦੀ ਖੇਡ ਮੁਬਾਰਕ ਹੋਵੇ, ਇਹਦੀ ਖੇਡ ਧਰਮ ਦੇ ਖੇਤਰ ਵਿੱਚ ਵੀ ਪ੍ਰਵਾਨ ਹੋਵੇ। ਖੇਡ ਬਦਲਦੀ, ਬਚਪਨ ਦੀ ਜਦੋਂ ਗੋਦੀ ਵਿੱਚ ਹੁੰਦਾ ਹੈ ਉਦੋਂ ਮੰਜੇ ਤੇ ਪਿਆ ਵੀ ਖੇਡਦਾ, ਮਾਂ ਆਖਦੀ ਖੇਡ ਰਿਹਾ, ਜਰਾ ਵੱਡਾ ਹੁੰਦਾ ਗਲੀਆਂ ਵਿੱਚ ਖੇਡਦਾ, ਦੋਸਤਾਂ ਨਾਲ ਖੇਡਦਾ,
ਉਹਦੀ ਖੇਡ ਦੇ ਸ਼ੌਕ ਨੂੰ ਵੇਖ ਕੇ ਹੀ ਜਦੋਂ ਉਹ ਸਕੂਲ ਵਿੱਚ ਜਾਂਦਾ ਉੱਥੇ ਵੀ ਉਹਨਾਂ ਨੇ ਖੇਡ ਦਾ ਪੀਰੀਅਡ ਕਿਉਂ ਰੱਖਿਆ? ਕਿਉਂਕਿ ਬੱਚਿਆਂ ਲਈ ਖੇਡਣਾ ਜ਼ਰੂਰੀ ਹੈ। ਜੀਵਨ ਲਈ ਖੇਡ ਇੱਕ ਬੜਾ ਵੱਡਾ ਖੂਬਸੂਰਤ ਹਿੱਸਾ ਹੈ ਜਿਹਨੂੰ ਮਨੁੱਖ ਨਾਲੋਂ ਤੋੜਿਆ ਨਹੀਂ ਜਾ ਸਕਦਾ। ਇਸ ਲਈ ਸਕੂਲ ਵਾਲਿਆਂ ਨੇ ਵੀ ਖੇਡ ਦਾ ਪੀਰੀਅਡ ਰੱਖ ਲਿਆ ਹੈ। ਕਾਲਜ ਵਿੱਚ ਗਿਆ ਹੈ ਉੱਥੇ ਵੀ ਖੇਡਾਂ ਦਾ ਪੀਰੀਅਡ ਹੈ। ਗਰਾਊਂਡਾਂ ਬਣਾ ਦਿੱਤੀਆਂ ਗਈਆਂ, ਬੜੇ ਵੱਡੇ ਵੱਡੇ ਸਟੇਡੀਅਮ ਬਣ ਗਏ। ਕਿਉਂ ਬਣਾਏ? ਕਿਉਂਕਿ ਬੱਚੇ ਲਈ ਖੇਡਣਾ ਜ਼ਰੂਰੀ ਹੈ। ਜੀਵਨ ਖੇਡ ਦਾ ਹਿੱਸਾ ਹੈ। ਇਹ ਸਭ ਕੁਝ ਇਸ ਲਈ ਬਣਾਇਆ, ਨਹੀਂ ਤਾਂ ਬੱਚਾ ਤਾਂ ਪੜ੍ਹਨ ਗਿਆ ਉੱਥੇ ਸਟੇਡੀਅਮ ਬਣਾਉਣ ਦੀ ਕੀ ਲੋੜ ਹੈ? ਖੇਡ ਜੀਵਨ ਦਾ ਹਿੱਸਾ ਹੈ ਕਿਉਂਕਿ ਖੁਸ਼ੀ ਹੈ ਨਾ, ਮਨ ਤੋਂ ਪੈਦਾ ਹੋਈ ਹੈ। ਪੜ੍ਹਾਈ ਵਿੱਚ ਉਹਦਾ ਮਨ ਕਈ ਵਾਰ ਉਕਤਾ ਜਾਏ, ਨਾ ਲੱਗੇ, ਉਦਾਸ ਹੋ ਜਾਏ, ਵੱਖਰੀ ਗੱਲ ਹੈ। ਖੇਡ ਵਿੱਚ ਜ਼ਰੂਰ ਰੌਚਕਤਾ ਲਵੇਗਾ ਜੇ ਮੈਂ ਜ਼ਿੰਦਗੀ ਦਾ ਹਿੱਸਾ ਨੇ ਬਣਾ ਦਿੱਤਾ। ਯੂਨੀਵਰਸਿਟੀ 'ਚ ਗਿਆ ਉੱਥੇ ਵੀ ਬਣਾ ਦਿੱਤਾ। ਹੁਣ ਦੇਖਣਾ ਇਹ ਹੈ ਕਿ ਹਰ ਖੇਡ ਇੱਕੋ ਜਿਹੀ ਹੈ, ਖੇਡ ਨਾਲ ਵੈਲਿਊ ਬਣਦੀ ਹੈ। ਅੱਜ ਕੱਲ੍ਹ ਤਾਂ ਖੇਡ ਦੇ ਵਿੱਚ ਕਾਮਯਾਬ ਹੋਣ ਵਾਲੇ ਬੜੇ ਵੱਡੇ ਵੱਡੇ ਅਮੀਰ ਦੌਲਤਮੰਦ ਲੋਕ ਨੇ। ਖੇਡ ਜੀਵਨ ਦੀ ਵੈਲਿਊ ਬਣਾਉਂਦਾ ਹੈ। ਪਰ ਕਿਸੇ ਨੂੰ ਖੇਡ ਆਉਂਦੀ ਹੋਵੇ, ਕੋਈ ਕਾਮਯਾਬ ਹੋਵੇ, ਜੀਵਨ ਦੀ ਵੈਲਿਊ। ਪਰ ਇੱਕ ਹੋਰ ਵੀ ਖਿਆਲ ਕਰਿਓ, ਜਿੰਨੀ ਔਖੀ ਖੇਡ ਹੈ ਓਨੀ ਉਹਦੀ ਵੈਲਿਊ ਜ਼ਿਆਦਾ ਹੈ। ਔਖੀ ਖੇਡ ਦੀ ਓਨੀ ਵੈਲਿਊ ਨਹੀਂ ਜਿੰਨੀ ਔਖੀ ਖੇਡ ਦੀ ਵੈਲਿਊ। ਬਚਪਨ ਤੋਂ ਸ਼ੁਰੂ ਹੋਈ ਹੈ ਖੇਡ, ਬਦਲਦੀ ਗਈ ਹੈ, ਜੀਵਨ ਦਾ ਹਿੱਸਾ ਹੈ। ਜਿਸ ਜੀਵਨ ਵਿੱਚ ਖੇਡ ਨਹੀਂ ਆਈ, ਸਮਝੋ ਉਸ ਜੀਵਨ ਵਿੱਚ ਖੁਸ਼ੀ ਕਦੀ ਨਹੀਂ ਆਈ। ਉਹ ਔਖਿਆਈ ਵੀ ਉਹਦੇ ਲਈ ਖੁਸ਼ੀ ਹੈ। ਜਿੰਨੀ ਔਖੀ ਖੇਡ ਖੇਡਦਾ ਹੈ ਨਾ, ਉਹਦੀ ਉਹ ਔਖਿਆਈ ਜਿਹੜੀ ਹੈ ਝਾਗਣੀ, ਉਹ ਵੀ ਉਹਦੇ ਲਈ ਖੁਸ਼ੀ ਲੈ ਕੇ ਆਉਂਦੀ। ਖੁਸ਼ੀ ਦਾ ਮੈਸੇਜ ਹੈ। ਖੇਡ ਦੇ ਆਪਣੇ ਆਪਣੇ ਨਿਯਮ ਨੇ। ਇੱਕ ਖੇਡ ਹੁੰਦੀ ਹੈ ਪਰਸਨਲ, ਜ਼ਾਤੀ। ਦੋ ਪਹਿਲਵਾਨ ਲੜਦੇ ਨੇ, ਭੁੱਲਦੇ ਨੇ, ਇੱਕ ਹਾਰਦਾ ਇੱਕ ਜਿੱਤਦਾ। ਮੈਂ ਐਗਜ਼ਾਮਪਲ ਦੇ ਕੇ ਅੱਗੇ ਤੁਰਨਾ ਚਾਹੁੰਦਾ। ਸ਼ਬਦ ਐਸਾ ਸਾਡੇ ਸਾਹਮਣੇ ਆ ਗਿਆ, ਬਚਪਨ ਤੋਂ ਜਵਾਨੀ ਬੁਢੇਪੇ ਤੱਕ, ਕਿਉਂਕਿ ਜੀਵਨ ਤਾਂ ਬਚਪਨ ਤੋਂ ਸ਼ੁਰੂ ਹੁੰਦਾ, ਖੇਡ ਵੀ ਬਚਪਨ ਤੋਂ ਸ਼ੁਰੂ ਹੁੰਦੀ। ਇਹਨੂੰ ਸਮਝਣਾ ਬਹੁਤ ਜ਼ਰੂਰੀ ਹੈ। ਦੋ ਪਹਿਲਵਾਨ ਘੁਲਦੇ ਨੇ, ਇੱਕ ਜਿੱਤਦਾ ਇੱਕ ਹਾਰਦਾ। ਉਹ ਜਿੱਤ ਜਾਂ ਹਾਰ ਉਸ ਇਕੱਲੇ ਵਿਅਕਤੀ ਦੀ ਹੈ। ਫਲਾਣਾ ਜਿੱਤ ਗਿਆ, ਫਲਾਣਾ ਪਹਿਲਵਾਨ ਜਿੱਤ ਗਿਆ, ਪਰ ਕਈ ਖੇਡਾਂ ਇਕੱਲੇ ਦੀਆਂ ਨਹੀਂ ਹੁੰਦੀਆਂ, ਉਹਨੂੰ ਟੀਮ ਦੀ ਖੇਡ ਕਹਿੰਦੇ ਨੇ, ਟੀਮ ਵਰਕ। ਉਹਦੇ ਵਿੱਚ ਉਹ ਖੇਡਦਾ, ਸੋਚੋ ਜੇ ਭਲਾ ਉਹ ਖੇਡਣ ਲੱਗਾ, ਇਹ ਸੋਚੇ ਵੀ ਕਿਹੜਾ ਮੇਰਾ ਇਕੱਲੇ ਦਾ ਨਾਂ ਹੋਣਾ ਹੈ, ਹਾਰਦਾ ਜਾਂ ਜਿੱਤਦਾ। ਇੱਥੇ 15 ਜਾਂ 10 ਜਾਂ 12 ਮੈਂਬਰ ਨੇ ਇਸ ਟੀਮ ਵਿੱਚ, ਨਾਂ ਤਾਂ ਟੀਮ ਦਾ ਹੀ ਹੋਣਾ, ਕਿਹੜਾ ਮੇਰਾ ਇਕੱਲੇ ਦਾ ਨਾਂ ਹੋਣਾ। ਮੈਨੂੰ ਇੰਨੀ ਖਤਰਾ ਮੁੱਲ ਲੈਣ ਕੇ ਔਖੇ ਹੋ ਕੇ ਲੜਨ ਦੀ ਕੀ ਲੋੜ ਹੈ? ਭਲਾ ਉਹ ਟੀਮ ਜਿੱਤੇਗੀ? ਜੇ ਉਹ ਇਹ ਸੋਚੀ ਪੈ ਜਾਏ ਕਿ ਮੈਂ ਆਪਣੇ ਲਈ ਖੇਡਣ, ਜਿਹੜਾ ਆਪਣੇ ਲਈ ਖੇਡਣ ਵਾਲਾ ਉਹ ਕਦੀ ਟੀਮ ਵਿੱਚ ਨਹੀਂ ਖੇਡ ਸਕਦਾ, ਟੀਮ ਵਿੱਚ ਨਹੀਂ ਖੇਡ ਸਕਦਾ, ਉਹ ਤਾਂ ਆਪਣੇ ਲਈ ਖੇਡਣ ਵਾਲਾ। ਮੈਂ ਇੱਕ ਵਾਰ ਕੀਤੀ ਸੀ, ਗੁਰੂ ਨਾਨਕ ਇਸ ਧਰਤੀ 'ਤੇ ਆਏ, ਉਹ ਆਪਣੇ ਲਈ ਜੀਵਨ ਦੀ ਖੇਡ ਨਹੀਂ ਖੇਡੇ। ਆਪਣਾ ਤਾਂ ਉਹ ਬੜੇ ਸੁੱਖ ਨਾਲ ਜੀਵਨ ਬਿਤਾ ਸਕਦੇ ਸਨ, ਉਹਨਾਂ ਨੂੰ ਔਖੀ ਖੇਡ ਜੰਗਲਾਂ ਵਿੱਚ ਫਿਰਨ ਦੀ ਕੀ ਲੋੜ ਸੀ?
पर दुनिया लिए खेडे, दुनिया लिए खेडे। फिर टीम भी बनाई, जिथे जिथे गए गुरसिखा लहिंदा पाल कै, बद्दी सच धर्मशाल है, गुरसिखा लहिंदा पाल कै, पाल पाल के टीम दे मैंबर इकट्ठे किते, आओ भाई कबीर तू भी आ जा, रविदास तू भी आ जा, जात पात तू उच्चा उठ के, नामदेव तू भी आ जा, फरीद तू भी आ जा, आप मिल बैठ के कोई गेम खेडिए ऐसी जेड़ी संसार अंदर मन मत नू हरा के रख दे, जिथे आके मन मत हार जाए, गोडे टेक जाए। ऐसी टीम वर्क श्री गुरु ग्रंथ साहब की है, टीम वर्क। इतने इकला गुरु नानक नहीं बैठा, गुरु नानक दसा जामिया में बैठा है, उत्थे बाबा फरीद भी बैठा है, कबीर भी बैठा है, नामदेव भी बैठा है। आखिया आओ सारे मिलके आपां कोई गेम खेडिए, क्योंकि इकल्ले लई नहीं खेडदा, इसलिए उनका नाम भी इकल्ले दा नहीं हुंदा। आओ श्री गुरु ग्रंथ साहिब की जित नूं महसूस करन वाले हो, एक गल आखो कि श्री गुरु ग्रंथ साहिब की जित सारे संसार की जित है। सारे संसार लई खेडे आओ, ते जिस दिन श्री गुरु ग्रंथ साहिब तो लोग टुट गए ना, इस मन अंदर ख्याल करियो, उस दिन सारा संसार हार जाएगा अपने जीवन की बाजी। संसार जीवन की खेड हार जाएगा जिस दिन श्री गुरु ग्रंथ साहिब टुट गया। अज उपर बैठे भी इसी विचार कर, तोखला मन नू कई बार बनता है, ये वेख के किते जिवें दो गेम चल रही हुण, ते जिहड़े देखण वाले ने कई बार तोखले विच हुंदे ने, फलाना ना हार जाए। मैं संसार दा जीव हाँ, मैनू भी कई बार तोखला हो जाता कि संसार ना हार जाए। जीवन की खेड, पर यह भी दिसदा है जीवन की खेड संसार उदों हारेगा जिस दिन श्री गुरु ग्रंथ साहिब नालों टुटेगा। टीम वर्क इस संसार लई खेडिया है, पर इत्थे फिर रुकना चाहना, संसार लई खेडन वाला मनुख जेड़ा है वह औखी खेड चुने, और एहो कारण है गुरु नानक ने औखी खेड चुने, सौखी नहीं। आप कई बार गुरु अमरदास पातशाह जी दे लफ़्ज़ भी पढ़ने हैं, भगतां की चाल निराली, चाला निराली, भगतां केरी बिखम मार्ग चलना। औखे राह ते तुरना, पर एक ख्याल करियो औखे राह ते तुरन वेले कोई साथी नहीं हुंदा। जिस मनुख ने अपने साथियों नूं पिछे मुड़ मुड़ के वेखना होवे ना, कदी औखे राह ते नहीं तुर सकदे। किन्ने क मेरे नाल तुरे आउंदे ने, इत्थे ते अपने भी छेक दिंदे ने, राह तो ओह ने इत्थे अपने भी छेक दिंदे ने। ਭਾਵੇਂ ਅੱਜ ਆਪਾਂ ਬੱਚੇ ਦੀ ਖੁਸ਼ੀ, ਕਿਉਂਕਿ ਬੱਚੇ ਦੀ ਖੁਸ਼ੀ ਦੀ ਖੇਡ ਵਿੱਚੋਂ ਮੈਂ ਅੱਗੇ ਵਧਣਾ ਚਾਹੁੰਦਾ। ਬੱਚਿਆਂ ਨੂੰ ਸੰਸਕਾਰ ਮਾਂ ਬਾਪ ਦੇ ਮਿਲਦੇ ਨੇ। ਬੱਚੀ ਦਾ ਜਨਮ ਦਿਨ ਹੈ, ਲੇਕਿਨ ਐਸੀ ਬੱਚੀ ਦਾ ਜਿਹਨੂੰ ਮਾਂ ਬਾਪ ਦੇ ਪਿਤਾ ਪਿਤਾਮਾਂ ਦੇ ਸੰਸਕਾਰਾਂ ਨੂੰ ਅਸੀਂ ਦੇਖਣਾ ਚਾਹੁੰਦੇ ਹਾਂ। ਜਿਨ੍ਹਾਂ ਦਾ ਨਾਮ ਅਪੁੱਲ ਹੈ, ਅਸੀਂ ਸਰਦਾਰ ਗੁਰਬਖਸ਼ ਸਿੰਘ ਕਾਲਾ ਅਫਗਾਨਾ ਕਰਕੇ ਕਹਿੰਦੇ ਹਾਂ, ਕਹਿੰਦੇ ਹਾਂ ਨਾਮ ਅਪੁੱਲ ਹੈ, ਪਰ
ਉਹ ਬਿਖਮ ਮਾਰਗ ਤੇ ਚੱਲਦਿਆਂ ਉਹਨਾਂ ਨੇ ਬਿਲਕੁਲ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਇਹ ਕਹਾਣੀ ਦੁਨੀਆਂ ਅੰਦਰ ਦਿਖਾ ਦਿੱਤੀ ਕਿ ਕਿੰਨੇ ਕੁ ਚੁੱਪ ਚੱਲਣ ਵਾਲੇ ਨੇ। ਬਿਖਮ ਮਾਰਗ ਚੱਲਣਾ ਸੌਖਾ ਨਹੀਂ, ਖੇਡ ਤਾਂ ਜਿੰਨੀ ਔਖੀ ਹੈ ਓਨੀ ਵੈਲਿਊ ਹੈ, ਉਹਨਾਂ ਦੇ ਜੀਵਨ ਦੀ ਵੈਲਿਊ ਹੈ ਇਸੇ ਖੇਡ ਨਾਲ। ਜੇ ਇਹ ਸਭ ਲੋਕ ਬ੍ਰਹਮਨਿਜ਼ਮ ਵਾਂਗੂ ਨਾਲ ਤੁਰ ਪੈਂਦੇ ਖੌਰੇ, ਉਸ ਦੇ ਜੀਵਨ ਦੀ ਖੇਡ ਦੀ ਵੀ ਇਹ ਵੈਲਿਊ ਨਾ ਬਣਦੀ। ਬਾਬਾ ਕਬੀਰ ਨੇ ਆਖਿਆ, ਜੈ ਮਾਰਗ ਪੰਡਿਤ ਗਏ ਪਾਛੇ ਪਰੀ ਵਹੀਰ। ਜੇ ਬ੍ਰਹਮਨਿਜ਼ਮ ਦੇ ਰਾਹ ਤੁਰ ਪੈਂਦੇ ਪਿੱਛੇ ਵਹੀਰਾਂ ਚੱਲ ਪੈਂਦੀਆਂ। ਖੋਰੇ ਕਿੰਨੇ ਕੁ ਲੋਕ ਇਕੱਠੇ ਹੋ ਜਾਂਦੇ, ਕਹਿਣ ਲੱਗੇ ਕਿ ਉਹ ਘਟ ਘਾਟੀ ਰਾਮ ਕੀਤੇ ਛੱਡ ਰਹੇ ਕਬੀਰ। ਔਖੀ ਖੇਡ ਸੀ ਨਾ, ਬਿਖਮ ਮਾਰਗ ਸੀ ਨਾ, ਇਸ ਲਈ ਉੱਥੇ ਕਬੀਰ ਹੀ ਤੁਰਿਆ ਜਾਂਦਾ, ਨਾਲ ਕੋਈ ਨਹੀਂ, ਆਪਣਿਆਂ ਨੂੰ ਹੀ ਸ਼ਹੀਦ। ਖੇਡ ਹੈ ਜੀਵਨ, ਇੱਕ ਖੇਡ ਹੈ, ਇਹਦੇ ਵਿੱਚ ਔਖੀ ਖੇਡ ਦਾ ਚੁਣਨਾ ਵੀ ਇੱਕ ਸੋਝੀ ਦੀ ਲੋੜ ਹੈ। ਜੋ ਕੁਝ ਲਿਖਿਆ, ਜੋ ਕੁਝ ਕਿਹਾ, ਉਹ ਵੀ ਬਿਲਕੁਲ ਇਸੇ ਲਫ਼ਜ਼ਾਂ ਵਿੱਚ ਕਿਹਾ। ਜਿਹੜੀ ਪੁਸਤਕ ਪਹਿਲੀ ਲਿਖੀ ਉਹਦਾ ਨਾਮ ਹੀ ਬ੍ਰਾਹਮਣਿਜ਼ਮ ਕੀ ਹੈ ਤੇ ਗੁਰਮਤਿ ਕੀ ਹੈ। ਸੱਚ ਤੋਂ ਚੱਲਦਾ ਹੋਇਆ ਉਹ ਇੱਕ ਰਸਤਾ ਬਿਖਮ ਮਾਰਗ ਹੈ। ਹੈ ਔਖੀ ਖੇਡ ਪਰ ਵੈਲਿਊ ਉਸੇ ਖੇਡ ਕਰਕੇ ਹੈ। ਇਹ ਗੱਲ ਆਪਣੇ ਬੱਚਿਆਂ ਨੂੰ ਵੀ ਸਮਝਾਉਣ ਦੀ ਲੋੜ ਹੈ, ਭਲਿਓ ਜੀਵਨ ਖੇਡ ਤੋਂ ਸ਼ੁਰੂ ਹੋਇਆ ਅਤੇ ਖੇਡ ਤੱਕ ਹੀ ਸਮਾਪਤ ਹੋਣਾ ਹੈ। ਹਰ ਮਨੁੱਖ ਦਾ ਜੀਵਨ ਖੇਡ ਤੋਂ ਸ਼ੁਰੂ ਹੋਇਆ ਤੇ ਅੰਤ ਸਮੇਂ ਤੱਕ, ਅਖੀਰ ਤੱਕ ਖੇਡ ਨੇ ਨਾਲ ਨਾਲ ਚੱਲਣਾ। ਹੁਣ ਚੋਣ ਤੇਰੀ ਹੈ, ਤੂੰ ਆਪਣੇ ਲਈ ਖੇਡਣਾ ਕਿ ਸੰਸਾਰ ਲਈ ਖੇਡਣਾ ਹੈ ਕਿ ਕੌਮ ਲਈ ਖੇਡਣਾ ਹੈ। ਔਖੀ ਖੇਡ ਚੁਣਨੀ ਹੈ ਕਿ ਸੌਖੀ ਖੇਡ ਚੁਣਨੀ ਹੈ, ਇਹ ਤੂੰ ਸੋਚ ਲੈ। ਉਹ ਖੇਡ ਜਿੰਨੀ ਔਖੀ ਹੋਏਗੀ, ਹੋ ਸਕਦਾ ਸਾਥੀ ਘੱਟ ਹੋਣ, ਥੋੜ੍ਹੇ ਹੋਣ, ਪਰ ਉਸ ਖੇਡ ਦੀ ਵੈਲਿਊ ਹੋਏਗੀ। ਫਿਰ ਲੋਕ ਇਹ ਨਹੀਂ ਆਖਣਗੇ ਕਿ ਫਲਾਣਾ ਸਿੰਘ ਜਿੱਤ ਗਿਆ, ਨਹੀਂ ਫਲਾਣਾ ਦੇਸ਼ ਜਿੱਤ ਗਿਆ। ਮੈਂ ਤਾਂ ਹੈਰਾਨ ਹੁੰਦਾ, ਉਹ ਵਿਚਾਰੇ ਪੰਜ ਸੱਤ ਦਸ ਆਦਮੀ ਟੀਮ ਦੇ ਲੜ ਰਹੇ ਹੁੰਦੇ ਨੇ ਮੈਦਾਨ ਵਿੱਚ, ਅਤੇ ਅਸੀਂ ਵੇਖਦੇ ਕਿ ਉਹ ਫਲਾਣਾ ਦੇਸ਼ ਜਿੱਤ ਗਿਆ। ਬੜੀ ਅਜੀਬ ਗੱਲ ਹੈ, ਦੇਸ਼ ਵਿੱਚ ਤਾਂ ਉਹ ਲੋਕ ਵੀ ਫਸਦੇ ਨੇ ਜਿਨ੍ਹਾਂ ਨੇ ਕਦੀ ਸਟੇਡੀਅਮ ਦਾ ਮੂੰਹ ਵੀ ਨਾ ਵੇਖਿਆ, ਦਰਵਾਜ਼ਾ ਨਾ ਪ੍ਰਵੇਸ਼ ਕੀਤਾ ਹੋਵੇ। ਦੇਸ਼ ਵਿੱਚ ਤਾਂ ਉਹ ਲੋਕ ਵੀ ਵੱਸਦੇ ਨੇ ਜਿਨ੍ਹਾਂ ਨੇ ਕਦੇ ਖੇਡ ਦਾ ਨਾਮ ਹੀ ਨਾ ਸੁਣਿਆ ਹੋਵੇ, ਚੱਲ ਕੇ ਵੀ ਨਾ ਦੇਖਿਆ ਹੋਵੇ, ਪਰ ਨਾ ਦੇਸ਼ ਦਾ। ਕਿਉਂਕਿ ਖੇਡਣ ਵਾਲੀ ਟੀਮ ਨੇ ਆਪਣੇ ਲਈ ਨਹੀਂ ਖੇਡਿਆ, ਉਹਨੇ ਖੇਡਿਆ ਸੰਸਾਰ ਲਈ, ਉਹਨੇ ਖੇਡਿਆ ਦੁਨੀਆਂ ਲਈ, ਉਹਨੇ ਖੇਡਿਆ ਦੇਸ਼ ਲਈ। ਉਸਦਾ ਨਤੀਜਾ ਇਹ ਹੋਇਆ, ਜਿੱਤੀ ਟੀਮ ਦੇ 8-10 ਆਦਮੀ ਨੇ, ਨਾ ਦੇਸ਼ ਦਾ। ਇੱਕ ਆਪਾਂ ਦੂਜੇ ਪਾਸੇ ਦੇਖੀਏ ਤਾਂ ਇੱਕ ਮੁਹਾਵਰਾ ਹੀ ਹੈ, ਇੱਕ ਐਗਜ਼ਾਮਪਲ ਹੀ ਹੈ। ਅਸਲ ਵਿੱਚ ਤਾਂ ਸਮਝਣ ਵਾਲੀ ਗੱਲ ਇਹ ਹੈ ਕਿ ਬੱਚਿਆਂ ਨੂੰ ਅਸੀਂ ਕੀ ਦਿਮਾਗ ਵਿੱਚ ਬਿਠਾਉਣਾ ਹੈ ਕਿ ਜੀਵਨ ਦੀ ਖੇਡ ਤੁਹਾਡੀ ਆਪਣੀ ਨਾ ਹੋਵੇ, ਤੁਸੀਂ ਸੰਸਾਰ ਲਈ ਜੀਓ। ਤੁਸੀਂ ਸੰਸਾਰ ਲਈ ਜੀਓਗੇ ਤਾਂ ਫਿਰ ਗੁਰੂ ਨਾਨਕ ਦੇ ਸਿੱਖ ਅਖਵਾ ਸਕੋਗੇ, ਕਿਉਂਕਿ ਗੁਰੂ ਨਾਨਕ ਆਪਣੇ ਲਈ ਨਹੀਂ ਜੀਆ, ਸ੍ਰੀ ਚੰਦ ਲਖਮੀ ਦਾਸ ਲਈ ਨਹੀਂ ਜੀਆ, ਉਹ ਕਰਤਾਰਪੁਰ ਲਈ ਨਹੀਂ ਆ ਜੀਆ, ਉਹ ਨਨਕਾਣੇ ਵਿੱਚ ਨਹੀਂ ਜੀਆ, ਉਹ ਸਾਰੇ ਸੰਸਾਰ ਵਿੱਚ ਬੈਠਾ ਹੈ ਅਤੇ ਸੰਸਾਰ ਲਈ ਜੀਆ। ਇਸ ਲਈ ਉਹਦੀ ਖੇਡ ਸਭ ਤੋਂ ਮੁਸ਼ਕਲ ਹੈ, ਸਭ ਲਈ ਸਾਂਝੀਏ। ਆਓ ਉਹ ਜੀ ਖੇਡ ਸਾਰੇ ਬੱਚੇ ਅਪਣਾਉਣ ਤਾਂ ਕਿ ਉਹਨਾਂ ਦੇ ਜੀਵਨ ਦੀ ਵੈਲਿਊ ਬਣ ਸਕੇ। ਇਹਨਾਂ ਸ਼ਬਦਾਂ ਨਾਲ ਮੈਂ ਫਿਰ ਆਖਰੀ ਲਾਈਨ ਤੁਹਾਡੇ ਸਾਹਮਣੇ ਕਰਾਂ। ਗੁਰੂ ਕਹਿੰਦੇ ਨੇ, ਆਪਣੀ ਉਕਤ ਖਲਾਵੇ ਭੋਜਨ, ਕਹਿੰਦੇ ਨੇ
इस खेड ते इस भोजन वाले ही अरदास करो। लो आपां अरदास इसलिए करनी है, बच्चों लई जिहड़ी अरदास करनी है ना, इसलिए करनी है कि हे मेरे मालिक, मैं चाहना तू पिता बन के अपनी औकात अपनी शक्ति दे मुताबिक मैनू दुनियावी पदार्थ भी दे, सुख भी दे, ते नाल नाल मेरे मन दा चाओ जिहड़ा है वह मैं संसार दी खेड किवें खेडां वह अगवाई भी कर। गुरु कहिंदे ने अपनी उकते खलावे भोजन, अपनी उकते खेला सर्व सुख भोग रस देवा, सर्व सुख भोग रस देवा, मन ही नाल समा मन ही नाल समा। ਅਸੀਂ ਇਹ ਅਰਦਾਸ ਕਰਾਂਗੇ ਕਿ ਹੇ ਮੇਰੇ ਮਾਲਕ, ਬੱਚਿਆਂ ਨੂੰ ਜਿੱਥੇ ਸੰਸਾਰਿਕ ਸੁੱਖ ਦੇ ਉੱਥੇ ਜੀਵਨ ਦੀ ਖੇਡ ਖੇਡਣ ਦੀ ਸ਼ਕਤੀ ਵੀ ਦੇ, ਅਗਵਾਈ ਕਰ। ਫਿਰ ਉਹ ਪਿਤਾ ਹੈ, ਮਾਤਾ ਹੈ, ਜਿਵੇਂ ਮਾਤਾ ਪਿਤਾ ਦਾ ਫਰਜ਼ ਬਣਦਾ ਹੈ कि उनके जीवन के हर पहलू की रक्षा करे, सुरक्षित करे, इस तरह वो मालिक माँ माता वांगू संभाल के अपनी गोद विच रखेगा। इन्हां शब्दां नाल खिमां दा जा चुका, फतेह बुलाओ, वाहिगुरु जी का खालसा वाहिगुरु जी की फतेह।